ਵੜਿੰਗ ਸਾਹਿਬ ਤੁਸੀਂ ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਆਏ ਹੋ ਕਿੰਨੇ ਮੁੱਦਿਆਂ ਨੂੰ ਲੈ ਕੇ ਤੁਸੀਂ ਗਵਰਨਰ ਸਾਹਿਬ ਨੂੰ ਤਮਾਮ ਮੁੱਦੇ ਜਿਨ੍ਹਾਂ ਨੂੰ ਲੈ ਕੇ ਅਸੀਂ ਮਿਲ ਕੇ ਆਏ ਹਾਂ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਪ੍ਰਤਾਪ ਸਿੰਘ ਬਾਜਵਾ ਨੇ 3-4 ਮੁੱਦਿਆਂ ਦੇ ਉੱਤੇ ਮਿਲ ਕੇ ਆਏ ਹਾਂ ਔਰ ਉਹਦੀ ਜਾਣਕਾਰੀ ਸਾਰਿਆਂ ਨੂੰ ਵਿਸਤਾਰਪੂਰਕ ਉਹਨਾਂ ਨੇ ਦੇ ਦਿੱਤੀ ਹੈ ਵਾਰੀ ਵਾਰੀ ਮੈਂ ਉਸ ਗੱਲ ਨੂੰ ਦੁਹਰਾਵਾਂ ਗਵਰਨਰ ਸਾਹਿਬ ਦਾ ਕੀ ਰੁਖ ਸੀਗਾ ਗਵਰਨਰ ਸਾਹਿਬ ਨੇ ਆਖਿਆ ਕਿ ਮੈਂ ਇਹਦੇ ਤੇ ਲੀਗਲ ਓਪੀਨੀਅਨ ਲੈ ਕੇ ਆਪਦੀ ਬੰਦੀ ਕਾਰਵਾਈ ਕਰਾਂਗਾ ਜੋ ਉਹਨਾਂ ਨੇ ਆਖਿਆ 100% ਅਸੀਂ ਰਾਸ਼ਟਰਪਤੀ ਸ਼ਾਸਨ ਦੇ ਬਿਲਕੁਲ ਖਿਲਾਫ ਹਾਂ ਬਿਲਕੁਲ ਰਾਸ਼ਟਰਪਤੀ ਸ਼ਾਸਨ ਨਹੀਂ ਲੱਗਣਾ ਚਾਹੀਦਾ ਦੁਨੀਆ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਚੁਣ ਕੇ ਲੋਕਾਂ ਨੂੰ ਬਣ ਭੇਜਿਆ ਇੱਥੇ ਉਹੀ ਕੰਮ ਕਰਨ ਸੋ ਮੈਂ ਇਸ ਗੱਲ ਨੂੰ ਸਿਰੇ ਤੋਂ ਨਕਾਰਦਾ ਬਿਲਕੁਲ ਅਸੀਂ ਗਵਰਨਰੀ ਰਾਜ ਦੇ ਪਿੱਛੇ ਨਹੀਂ ਫਿਰਦੇ ਨਾ ਹੀ ਗਵਰਨਰ ਰਾਜ ਲੱਗਣਾ ਚਾਹੀਦਾ ਮੈਂ ਇਸ ਗੱਲ ਦੇ ਖਿਲਾਫ ਹਾਂ ਇਹ ਸੀਗੇ ਰਾਜਾ ਵੜਿੰਗ ਸਾਹਿਬ ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਰਾਸ਼ਟਰਪਤੀ ਸ਼ਾਸਨ ਦੇ ਬਿਲਕੁਲ ਖਿਲਾਫ ਹੈਗੇ ਆ ਉਹਨਾਂ ਦਾ ਕਹਿਣਾ ਹੈ ਜਿਹੜੀ ਅਕਾਲੀ ਦਲ ਮੰਗ ਕਰ ਰਹੀ ਆ ਉਸ ਦੇ ਕਾਂਗਰਸ ਬਿਲਕੁਲ ਖਿਲਾਫ ਹੈ ਔਰ ਉਹ ਨਹੀਂ ਚਾਹੁੰਦੇ ਕਿ ਪ੍ਰਦੇਸ਼ ਵਿੱਚ ਕਿਸੇ ਤਰ੍ਹਾਂ ਦਾ ਰਾਸ਼ਟਰਪਤੀ ਸ਼ਾਸਨ ਜਿਹੜਾ ਉਹ ਲਾਗੂ ਕੀਤਾ ਜਾਵੇ ਮੈਂ ਦਿਨੇਸ਼ ਗੋਇਲ ਕੈਮਰਾਮੈਨ ਉਮਾ ਯਾਦ ਦੈਨਿਕ ਸਵੇਰਾ ਟੀਮ ਕੇ ਲਈ ਚੰਡੀਗੜ੍ਹ ਸੇ ਵੜਿੰਗ ਸਾਹਿਬ ਤੁਸੀਂ ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਆਏ ਹੋ ਕਿੰਨੇ ਮੁੱਦਿਆਂ ਨੂੰ ਲੈ ਕੇ ਤੁਸੀਂ ਗਵਰਨਰ ਸਾਹਿਬ ਤਮਾਮ ਮੁੱਦੇ ਜਿਨ੍ਹਾਂ ਨੂੰ ਲੈ ਕੇ ਅਸੀਂ ਮਿਲ ਕੇ ਆਏ ਹਾਂ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਪ੍ਰਤਾਪ ਸਿੰਘ ਬਾਜਵਾ ਨੇ 3-4 ਮੁੱਦਿਆਂ ਦੇ ਉੱਤੇ ਮਿਲ ਕੇ ਆਏ ਹਾਂ ਔਰ ਉਹਦੀ ਜਾਣਕਾਰੀ ਸਾਰਿਆਂ ਨੂੰ ਵਿਸਤਾਰਪੂਰਕ ਉਹਨਾਂ ਨੇ ਦੇ ਦਿੱਤੀ ਹੈ ਵਾਰੀ ਵਾਰੀ ਮੈਂ ਉਸ ਗੱਲ ਨੂੰ ਦੁਹਰਾਵਾਂ ਗਵਰਨਰ ਸਾਹਿਬ ਦਾ ਕੀ ਰੁਖ ਸੀਗਾ ਗਵਰਨਰ ਸਾਹਿਬ ਨੇ ਆਖਿਆ ਕਿ ਮੈਂ ਇਹਦੇ ਤੇ ਲੀਗਲ ਓਪੀਨੀਅਨ ਲੈ ਕੇ ਆਪਦੀ ਬੰਦੀ ਕਾਰਵਾਈ ਕਰਾਂਗਾ ਜੋ ਉਹਨਾਂ ਨੇ ਆਖਿਆ 100% ਅਸੀਂ ਰਾਸ਼ਟਰਪਤੀ ਸ਼ਾਸਨ ਦੇ ਬਿਲਕੁਲ ਖਿਲਾਫ ਹਾਂ ਬਿਲਕੁਲ ਰਾਸ਼ਟਰਪਤੀ ਸ਼ਾਸਨ ਨਹੀਂ ਲੱਗਣਾ ਚਾਹੀਦਾ ਦੁਨੀਆ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਚੁਣ ਕੇ ਲੋਕਾਂ ਨੂੰ ਬਣ ਭੇਜਿਆ ਇੱਥੇ ਉਹੀ ਕੰਮ ਕਰਨ ਸੋ ਮੈਂ ਇਸ ਗੱਲ ਨੂੰ ਸਿਰੇ ਤੋਂ ਨਕਾਰਦਾ ਬਿਲਕੁਲ ਅਸੀਂ ਗਵਰਨਰੀ ਰਾਜ ਦੇ ਪਿੱਛੇ ਨਹੀਂ ਫਿਰਦੇ ਨਾ ਹੀ ਗਵਰਨਰ ਰਾਜ ਲੱਗਣਾ ਚਾਹੀਦਾ ਮੈਂ ਇਸ ਗੱਲ ਦੇ ਖਿਲਾਫ ਹਾਂ ਇਹ ਸੀਗੇ ਰਾਜਾ ਵੜਿੰਗ ਸਾਹਿਬ ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਰਾਸ਼ਟਰਪਤੀ ਸ਼ਾਸਨ ਦੇ ਬਿਲਕੁਲ ਖਿਲਾਫ ਹੈਗੇ ਆ ਉਹਨਾਂ ਦਾ ਕਹਿਣਾ ਹੈ ਜਿਹੜੀ ਅਕਾਲੀ ਦਲ ਮੰਗ ਕਰ ਰਹੀ ਆ ਉਸ ਦੇ ਕਾਂਗਰਸ ਬਿਲਕੁਲ ਖਿਲਾਫ ਹੈ ਔਰ ਉਹ ਨਹੀਂ ਚਾਹੁੰਦੇ ਕਿ ਪ੍ਰਦੇਸ਼ ਵਿੱਚ ਕਿਸੇ ਤਰ੍ਹਾਂ ਦਾ ਰਾਸ਼ਟਰਪਤੀ ਸ਼ਾਸਨ ਜਿਹੜਾ ਉਹ ਲਾਗੂ ਕੀਤਾ ਜਾਵੇ ਮੈਂ ਦਿਨੇਸ਼ ਗੋਇਲ ਕੈਮਰਾਮੈਨ ਉਮਾ ਯਾਦ ਦੈਨਿਕ ਸਵੇਰਾ ਟੀਮ ਕੇ ਲਈ ਚੰਡੀਗੜ੍ਹ ਸੇ ਵੜਿੰਗ ਸਾਹਿਬ ਤੁਸੀਂ ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਆਏ ਹੋ ਕਿੰਨੇ ਮੁੱਦਿਆਂ ਨੂੰ ਲੈ ਕੇ ਤੁਸੀਂ ਗਵਰਨਰ ਸਾਹਿਬ ਤਮਾਮ ਮੁੱਦੇ ਜਿਨ੍ਹਾਂ ਨੂੰ ਲੈ ਕੇ ਅਸੀਂ ਮਿਲ ਕੇ ਆਏ ਹਾਂ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਪ੍ਰਤਾਪ ਸਿੰਘ ਬਾਜਵਾ ਨੇ 3-4 ਮੁੱਦਿਆਂ ਦੇ ਉੱਤੇ ਮਿਲ ਕੇ ਆਏ ਹਾਂ ਔਰ ਉਹਦੀ ਜਾਣਕਾਰੀ ਸਾਰਿਆਂ ਨੂੰ ਵਿਸਤਾਰਪੂਰਕ ਉਹਨਾਂ ਨੇ ਦੇ ਦਿੱਤੀ ਹੈ ਵਾਰੀ ਵਾਰੀ ਮੈਂ ਉਸ ਗੱਲ ਨੂੰ ਦੁਹਰਾਵਾਂ ਗਵਰਨਰ ਸਾਹਿਬ ਦਾ ਕੀ ਰੁਖ ਸੀਗਾ ਗਵਰਨਰ ਸਾਹਿਬ ਨੇ ਆਖਿਆ ਕਿ ਮੈਂ ਇਹਦੇ ਤੇ ਲੀਗਲ ਓਪੀਨੀਅਨ ਲੈ ਕੇ ਆਪਦੀ ਬੰਦੀ ਕਾਰਵਾਈ ਕਰਾਂਗਾ ਜੋ ਉਹਨਾਂ ਨੇ ਆਖਿਆ 100% ਅਸੀਂ ਰਾਸ਼ਟਰਪਤੀ ਸ਼ਾਸਨ ਦੇ ਬਿਲਕੁਲ ਖਿਲਾਫ ਹਾਂ ਬਿਲਕੁਲ ਰਾਸ਼ਟਰਪਤੀ ਸ਼ਾਸਨ ਨਹੀਂ ਲੱਗਣਾ ਚਾਹੀਦਾ ਦੁਨੀਆ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਚੁਣ ਕੇ ਲੋਕਾਂ ਨੂੰ ਬਣ ਭੇਜਿਆ ਇੱਥੇ ਉਹੀ ਕੰਮ ਕਰਨ ਸੋ ਮੈਂ ਇਸ ਗੱਲ ਨੂੰ ਸਿਰੇ ਤੋਂ ਨਕਾਰਦਾ ਬਿਲਕੁਲ ਅਸੀਂ ਗਵਰਨਰੀ ਰਾਜ ਦੇ ਪਿੱਛੇ ਨਹੀਂ ਫਿਰਦੇ ਨਾ ਹੀ ਗਵਰਨਰ ਰਾਜ ਲੱਗਣਾ ਚਾਹੀਦਾ ਮੈਂ ਇਸ ਗੱਲ ਦੇ ਖਿਲਾਫ ਹਾਂ ਇਹ ਸੀਗੇ ਰਾਜਾ ਵੜਿੰਗ ਸਾਹਿਬ ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਰਾਸ਼ਟਰਪਤੀ ਸ਼ਾਸਨ ਦੇ ਬਿਲਕੁਲ ਖਿਲਾਫ ਹੈਗੇ ਆ ਉਹਨਾਂ ਦਾ ਕਹਿਣਾ ਹੈ ਜਿਹੜੀ ਅਕਾਲੀ ਦਲ ਮੰਗ ਕਰ ਰਹੀ ਆ ਉਸ ਦੇ ਕਾਂਗਰਸ ਬਿਲਕੁਲ ਖਿਲਾਫ ਹੈ ਔਰ ਉਹ ਨਹੀਂ ਚਾਹੁੰਦੇ ਕਿ ਪ੍ਰਦੇਸ਼ ਵਿੱਚ ਕਿਸੇ ਤਰ੍ਹਾਂ ਦਾ ਰਾਸ਼ਟਰਪਤੀ ਸ਼ਾਸਨ ਜਿਹੜਾ ਉਹ ਲਾਗੂ ਕੀਤਾ ਜਾਵੇ ਮੈਂ ਦਿਨੇਸ਼ ਗੋਇਲ ਕੈਮਰਾਮੈਨ ਉਮਾ ਯਾਦ ਦੈਨਿਕ ਸਵੇਰਾ ਟੀਮ ਕੇ ਲਈ ਚੰਡੀਗੜ੍ਹ ਸੇ